मंगो दुआ के शाला इंजदा नसीब होवे, मंगो दुआ के शाला इंजदा नसीब होवे। जद आवे मौत मैनू, जद आवे मौत मैनू, सोना करीब होवे, मंगो दुआ के शाला इंजदा नसीब होवे। बिस्मिल्लाहिर्रहमानिर्रहीम। अस्सलामुअलैकुम नाज़रीन, तुहाडे सामने मैं अगली वीडियो दा नाल हाज़र हाँ। आ देखो एक सुचे मोती ने मोती मरवारीद इहदा कुश्ता बनाउण दा तरीका जिहड़ा ना उह तुहाडे सामने पेश करने आ कि इहनूं कुश्ता किस तरह करना है। इनू कुश्ता इस तरह करांगे कि इनू खरल दे विच पाने आ, खरल दे विच पा के और इसकी रगड़ाई करांगे और इसकी रगड़ाई जिहड़ी है वह कम अज कम पहले इसके अंदर गुलाब दरक पावांगे। गुलाब के अर्क नाल भी रगड़ाई की जा सकती है और गाऊ जबान के अर्क नाल भी की जा सकती है और इसके अंदर गाऊ जबान का अर्क जिहड़ा वह शामिल करांगे और उस तो बाद इसकी जिहड़ी है ना वह रगड़ाई चलेगी और इनकी रगड़ाई काफ़ी टाइम लेंदी है। तुहाडे सामने अरके गाउसबान जिहड़ा खुद बनाया होया वह इस दे अंदर शामिल करने आ। क्योंकि इस तरह हुण काफ़ी टाइम लगना है इनू तोड़न दे। काफ़ी हद तक मोती जिहड़े ना वह बरीक हो गए ने। देखो तुहाडे सामने हुण दुध दी माने दो गए ने। इंशाल्लाह इहदी इन्नी ज़्यादा रगड़ाई करांगे कि पाउडर बन जाएगा। ज़्यादा टाइम तो लगना हूँ, मौसम भी सर्दी का यह जल्दी खुश्क भी नहीं होना, ज़्यादा काफ़ी टाइम लगना इनू रगड़ाई कर रहे हैं इंशाल्लाह। क्योंकि यह जरा असं नुस्खा जरा हम तैयार कर रहे हैं, फिलहाल इनका कुश्ता जरा ना वो तैयार होएगा। इनू कुश्ता मरवा रीद भी कहा जाता है तो कुश्ता मोती भी कहा जाता है, कुश्ता सुचे मोतियां का भी कहा जाता है। हुण टाइम तो काफ़ी इंशाल्लाह लगेगा, अलबारा रगड़ाई कर रहे हैं। वो अगे एक दिन एक दोस्त कहता जी तुहानू मुकम्मल रगड़ाई सामने हर चीज़ दिखाया करो। मैं क्या यार ये तो फिर कोई पंजा दिन की वीडियो ये तो कोई भी वेखे छड़ के खोलेगा भी नहीं, अपलोड भी नहीं होएगी। लिहाजा असीं जल्दी इंशाल्लाह करके तो तुहाडे सामने हाजिर करने हैं कुश्ता इंशाल्लाह। जल्दी जिस तरह ही खुश्क होता जाता तो यह तैयार होता जाएगा, इनकी रड़ खत्म होती जाएगी। हाँ जी, कुश्ता मरवारी जरा ना देखो तैयार हो रहा सुचे मोतियां वाला। इन्हें तो काफ़ी ज़्यादा टाइम लगता है क्योंकि इन सब तो ज़्यादा टाइम है इनकी रगड़ाई है कि इन्नी रगड़ाई है जी इन रगड़न के किरक नहीं आनी चाहिए, इनकी रगड़ नहीं आनी चाहिए और रगड़ तो काफ़ी हद तक खत्म हो चुकी है। इन्हें खुश्क हो के तो इसका पाउडर बनना है, लेकिन फिलहाल तो इनू अजे रगड़ाई इन्नी ज़्यादा कर रहे हैं लगातार, अज दूसरा दिन हो गया। काफ़ी स्पीड नाल जरा ना इनू काफ़ी झुट्टियों के नाल इतों तक पहुँचे हैं।
ਕਿਉਂਕਿ ਇਹਦੇ ਚ ਅਰਕ ਪਾਇਆ ਸੀ ਇੰਨਾ ਜ਼ਿਆਦਾ ਸੀ ਜਿਹੜਾ ਕਿ ਕਾਫੀ ਖੁਸ਼ਕ ਹੋ ਗਿਆ। ਲੇਕਿਨ ਹੁਣ ਮੌਸਮ ਵੀ ਠੰਡਾ ਅਤੇ ਠੰਡੇ ਮੌਸਮ ਦੇ ਵਿੱਚ ਜਲਦੀ ਖੁਸ਼ਕ ਵੀ ਨਹੀਂ ਹੋ ਰਿਹਾ ਨਾ। ਖੈਰ ਉਹ ਜਲਦੀ ਅਗਰ ਖੁਸ਼ਕ ਨਹੀਂ ਹੋ ਗਿਆ ਤਾਂ ਉਨੀ ਰਗੜਾਈ ਜ਼ਿਆਦਾ ਹੋ ਰਹੀ ਹੈ, ਅਗਰ ਜ਼ਿਆਦਾ ਜਲਦੀ ਖੁਸ਼ਕ ਹੋ ਜਾਵੇ ਤਾਂ ਉਨੀ ਰਗੜਾਈ ਕੰਮ ਹੈਗੀ ਹੈ। ਕਿਉਂਕਿ ਅਗਰ ਗਰਮੀ ਹੁੰਦੀ ਤਾਂ ਹੁਣ ਖੁਸ਼ਕ ਵੀ ਹੋ ਜਾਣਾ ਸੀ। ਬਹਰਹਾਲ ਕਰ ਰਹੇ ਹਾਂ। ਸੰਜਾ ਜਿਹੜਾ ਸੁੱਚੇ ਮੋਤੀ ਜਿਹੜਾ ਨੇ ਕਾਫੀ ਹੱਦ ਤੱਕ ਬਹੁਤ ਬਿਹਤਰ ਹੋ ਗਿਆ। ਦੇਖੋ ਕਿ ਯਾਨੀ ਕਿ ਇਸ ਤਰ੍ਹਾਂ ਹੀ ਜਿਵੇਂ ਖੁਸ਼ਕ ਹੋ ਗਿਆ ਦਾ ਪਾਣੀ ਜਿਹੜਾ ਆਰ ਕੇ ਵਿੱਚ ਪਾਇਆ ਸੀ ਗੌਜ਼ਮਾਨ, ਬਹੁਤ ਬਿਹਤਰ ਹੋ ਗਿਆ, ਕਾਫੀ ਖੁਸ਼ਕ ਹੋ ਗਿਆ। ਇਹਨੂੰ ਅਸੀਂ ਹੁਣ ਦੇਖੋ ਮਾਸ਼ਾਅੱਲਾ ਜਿਹੜਾ ਆਰ ਖੁਸ਼ਕ ਹੋ ਗਿਆ ਕਾਫੀ ਜ਼ਿਆਦਾ, ਅਤੇ ਹੁਣ ਅਸੀਂ ਇਹਨੂੰ ਖੋਤਰ ਕੇ ਸਾਫ਼ ਕੀਤਾ ਨਾ ਨਾਲ ਥੱਲੇ ਜ਼ਿਆਦਾ, ਜੇ ਪਾਊਡਰ ਸਰਦੀ ਦੀ ਵਜ੍ਹਾ ਤੋਂ ਨਹੀਂ ਤਾਂ ਉਹਨੂੰ ਕਿੰਨੀ ਦੇਰ ਦਾ ਪਹਿਲੇ ਦਾ ਹੀ ਪਾਊਡਰ ਬਣ ਜਾਣਾ ਸੀ ਸਰਦੀ ਦੇ ਵਿੱਚ ਇਹਨੂੰ। ਬਾਕੀ ਇਨਸ਼ਾਅੱਲਾ ਜਲਦੀ ਬਣ ਜਾਏਗਾ। ਹਾਂਜੀ ਇਹ ਦੇਖੋ ਕੁਸ਼ਤਾ ਮਰਵਾਰੀ ਜਿਹੜਾ ਬਣਾ ਰਿਹਾ ਸੁੱਚੇ ਮੋਤੀਆਂ ਦਾ, ਅਤੇ ਮਾਸ਼ਾਅੱਲਾ ਕਾਫੀ ਜ਼ਿਆਦਾ ਮਿਹਨਤ ਤੋਂ ਬਾਵਜੂਦ ਯਾਨੀ ਕਿ ਮਿਹਨਤ ਤੋਂ ਬਾਅਦ ਮਾਸ਼ਾਅੱਲਾ ਦੇਖੋ ਬਹੁਤ ਅੱਛਾ ਪਾਊਡਰ ਬਣ ਗਿਆ। ਬਹੁਤ ਵਧੀਆ ਹੋ ਗਿਆ। ਹੁਣ ਜਨਾਬ ਇਹਨੂੰ ਤੁਸੀਂ ਕਿਸੇ ਵੀ ਨੁਸਖੇ ਦੇ ਵਿੱਚ ਵੀ ਸ਼ਾਮਿਲ ਕੀਤਾ ਜਾ ਸਕਦਾ, ਔਰ ਇਸ ਤੋਂ ਇਲਾਵਾ ਇਹਨੂੰ ਖਾਣ ਵਾਸਤੇ ਯਾਨੀ ਕਿ ਇਹ ਤਕਰੀਬਨ ਖੁਰਾਕ ਹੁੰਦੀ। ਔਰ ਇਸ ਨੂੰ ਮੱਖਣ ਦੇ ਵਿੱਚ ਜਾਂ ਮਲਾਈ ਦੇ ਵਿੱਚ, ਦੁੱਧ ਦੀ ਮਲਾਈ ਦੇ ਵਿੱਚ ਰੱਖ ਕੇ ਇਸਤੇਮਾਲ ਕੀਤਾ ਜਾਵੇ ਤੇ ਇਹਦੇ ਇੰਨੇ ਕੁ ਜ਼ਿਆਦਾ ਫਾਇਦੇ ਨੇ। ਅਗਰ ਇਸ ਤੋਂ ਜ਼ਿਆਦਾ ਮਕਦਾਰ ਵੀ ਥੋੜ੍ਹੀ ਜਿਹੀ ਹੋ ਜਾਵੇ ਤਾਂ ਕੋਈ ਮਸਲਾ ਨਹੀਂ ਹੈਗਾ। ਯਾਨੀ ਕਿ ਇਹਦੇ ਫਾਇਦੇ ਇੰਨੇ ਜ਼ਿਆਦਾ ਨੇ ਕਿ ਅੱਖਾਂ ਦੀ ਬਿਨਾਈ ਵਾਸਤੇ ਵੀ ਬਹੁਤ ਬਿਹਤਰ ਅਤੇ ਬੜੀ ਵਧੀਆ ਚੀਜ਼ ਹੈ, ਦਿਮਾਗ ਦੀ ਤਾਕਤ ਵਾਸਤੇ ਵੀ ਬਿਹਤਰ ਹੈ, ਔਰ ਦਿਲ ਦੀ ਘਬਰਾਹਟ ਵਾਸਤੇ ਵੀ ਬਿਹਤਰ ਹੈ। ਦੇਖੋ ਇਹ ਹਰ ਬੰਦਾ ਅਫੋਰਡ ਤਾਂ ਨਹੀਂ ਕਰ ਸਕਦਾ ਨਾ, ਮਸਲਾ ਨਾ ਕਿ ਇੱਕ ਮਹਿੰਗੀ ਚੀਜ਼ ਹੁੰਦੀ ਹੈ, ਬਾਕੀ ਨਹੀਂ ਤਾਂ ਇਹ ਅਗਰ ਬੰਦਾ ਮਸਾਨੇ ਦੇ ਵਾਸਤੇ ਵੀ ਇਸਤੇਮਾਲ ਕਰੇ ਤੇ ਉਹਦੇ ਵਾਸਤੇ ਵੀ ਬੜੀ ਵਧੀਆ ਚੀਜ਼ ਹੈ, ਮਸਾਨੇ ਨੂੰ ਵੀ ਤਾਕਤ ਦਿੰਦਾ ਹੈ ਔਰ ਇਹ ਜਰਿਆਨ ਦੀ ਆਰਾਮਤ ਨੂੰ ਵੀ ਬਿਹਤਰ ਕਰਦਾ ਹੈ, ਇਹ ਔਰਤਾਂ ਦੇ ਮਸਲੇ ਵਾਸਤੇ ਵੀ ਬਹੁਤ ਬਿਹਤਰ ਹੈ ਤੇ ਬੜੀ ਵਧੀਆ ਚੀਜ਼ ਹੈ। ਯਾਨੀ ਕਿ ਔਰਤਾਂ ਨੂੰ ਅਗਰ ਲਕੋਰੀਏ ਦੀ ਕਸਰ ਹੁੰਦੀ ਹੋਵੇ ਤੇ ਉਹ ਵੀ ਇਸ ਦੇ ਨਾਲ ਠੀਕ ਹੋ ਜਾਂਦੀ ਹੈ। ਲੇਕਿਨ ਅਸਲ ਵਿੱਚ ਇਹ ਵੀ ਕਿ ਇਹ ਕਾਫੀ ਮਹਿੰਗੀ ਆਈਟਮ ਬਣ ਜਾਂਦੀ ਹੈ, ਇਸ ਵਜ੍ਹਾ ਤੋਂ ਆਮ ਬੰਦਾ ਅਫੋਰਡ ਨਹੀਂ ਕਰਦਾ, ਫਿਰ ਨੁਸਖੇ ਦੇ ਵਿੱਚ ਬਣਾ ਕੇ ਤੇ ਇਹਨੂੰ ਇਸਤੇਮਾਲ ਕੀਤਾ ਜਾਂਦਾ, ਇਸ ਵਜ੍ਹਾ ਤੋਂ ਕਿ ਨੁਸਖੇ ਦੀ ਤਾਕਤ ਜਿਹੜੀ ਨਾ ਉਹ ਹੋਰ ਬਹਾਲ ਹੋ ਜਾਂਦੀ, ਹੋਰ ਜ਼ਿਆਦਾ ਹੋ ਜਾਂਦੀ ਹੈ। ਅਗਰ ਇਕੱਲਾ ਵੀ ਇਸਤੇਮਾਲ ਕੀਤਾ ਜਾਵੇ ਤਾਂ ਕੋਈ ਮਮਾਨਤ ਨਹੀਂ, ਕੋਈ ਨੁਕਸਾਨ ਨਹੀਂ ਇਸ ਚੀਜ਼ ਦਾ। ਦੋਸਤੋ ਇਹ ਸਾਰੀ ਤੁਹਾਡੇ ਸਾਹਮਣੇ ਜਿਹੜੀ ਅਸੀਂ ਵੀਡੀਓ ਬਣਾਈ ਹੈ, ਉਮੀਦ ਹੈ ਇਨਸ਼ਾਅੱਲਾ ਇਹ ਤੁਹਾਨੂੰ ਅੱਛੀ ਲੱਗੀ ਹੋਈ ਹੋਵੇਗੀ। ਇਹਨੂੰ ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ ਔਰ ਸਬਸਕ੍ਰਾਈਬ ਕਰਨਾ ਬਿਲਕੁਲ ਨਹੀਂ ਭੁੱਲਣਾ। ਅਗਲੀ ਵੀਡੀਓ ਨਾਲ ਫਿਰ ਮਿਲਾਂਗੇ। ਇਜਾਜ਼ਤ, ਅੱਲਾ ਹਾਫਿਜ਼, ਅਸਲਾਮੁ ਅਲੈਕੁਮ ਵਰਹਮਤੁਲਾਹਿ ਵਬਰਕਾਤੁ। ਸਰਕਾਰ ਨੂੰ ਕਵਾਂਗੇ ਗਮ ਹੋ ਗਏ ਬਦੇਰੇ, ਸਰਕਾਰ ਨੂੰ ਕਵਾਂਗੇ ਦਰਦਾਂ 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 ਨੇ ਪਾਏਗੇ।